हाँ जी सारे जाने किदा है अपना स्पेशली वीडियोज़ जिहड़ियां पाईयां ने उहदे विच की होया भी कल्ला इंट्रोडक्शन जी दे होया लाइक पूरी डिटेल तो निकली नहीं। आपां हुण इह वीडियो दुबारे बनाई है, हुण इहदे विच आपां डिस्कस करांगे कि भी मेन परपस सॉल्व करदे आपां डिस्पैचिंग। सो कहण दा भाव इह है कि भी डिस्पैचिंग पॉइंट ए टू पॉइंट बी, ठीक है, कोई समान पॉइंट ए टू पॉइंट बी जा रहा, उहदे विच तुसी जिहड़ा मिडलमैन है वह तुसी आ, सिर्फ ए टू बी च कंपनी ते ब्रोकर च नहीं, सिर्फ पॉइंट डेस्टिनेशन ए टू बी च तुसी मिडलमैन आ। सो कोई भी पॉइंट ऑफ कॉन्टैक्ट होगा भी तुसी मतलब ड्राइवर डिलेड आ जां कुछ भी आ, उहदा पॉइंट ऑफ कॉन्टैक्ट तुसी आ। सो तुसी की आ, एक रीले आ जिहड़ी रीले की करदी भी गड्डियां च होगी जां कितें भी होगी, रीले की करदी इनफॉर्मेशन सप्लाई करती है दूजे पार्ट नूं जां करंट सप्लाई करती, जो भी इंस्ट्रक्शन सप्लाई करती है। सो तुसी वो रीले दा काम करना है, बेसिकली बड़ा हार्ड नहीं गा, कुछ भी नहीं गा हार्ड ते दे विच, ते तुहानूं किसे नूं पे करन दी लोड़ नहीं भी इह ट्रेनिंग ट्रूनिंग वास्ते। सिंपल काम इह आ कि भी जदों तुसी किसे कंपनी कोल जाने आ, वह कंपनी ते डिपेंड करता उहदे कोल उहदी ऑर्गनाइजेशन किवें सैटअप आ। लाइक जे आपां देख लीए भी वड्डियां कंपनियां ने उहनां दा डिस्पैच जिहड़ा आ वह सिर्फ डिस्पैच ही करता, वह लोड नहीं बुक करता, वह सिर्फ डिस्पैच करता, बिकॉज टाइम है नहीं बंदे नूं लोड भी बुक करे तो डिस्पैच भी करे। जे 10 ट्रकां वाली कंपनी फिर तो ओके है, तो नाले सेम थिंग उहदे विच आउंदी है भी डिस्पैच कस्टम वाला काम नहीं करता। जे वड्डी कंपनी आ वह कस्टम डिपार्टमेंट अड्डे आ उहनां दा, ठीक है ना, क्योंकि डिस्पैच इन्ना क काम जो वॉल्यूम वधदी है वड्डी कंपनी च, जिवें हुण साडी कंपनी जिहदे च मैं काम करदा उहदे विच की है कि भी अपने को वॉल्यूम बहुत आ, ते वह वॉल्यूम करके भी असी कल्ली डिस्पैच ही करीदी है, उहदे बावजूद भी कल्ली डिस्पैच करन दे बावजूद भी साडे को काम बहुत आ, क्योंकि उहनां नूं डेली ट्रेस करना हुंदा, ठीक है, डेली ते ट्रेस करके कस्टमर नूं अपडेट चाहीदे आ, वह असी नहीं दिंदे, साडे को सी एस आर हैगे आ कस्टमर सर्विस रैप, ठीक है। तुसी दो दो ऑप्शन हैगे आडे को, तुसी जे तुसी डिस्पैच वल नूं वध इनकलाइंड आ ना, तो मैं सुजैसट करूँगा भी तुसी डिस्पैचिंग वल नूं जाओ। जे अगर तुसी देखिया भी तुसी कस्टमर सपोर्ट ज़्यादा इनकलाइंड आ, तुसी फिर कस्टमर सर्विस रैप चल जाओ। बट की है कि भी ग्रोथ डिस्पैच वध आ, सी एस आर वो जॉब जी उत्थे ही रह जाती है। जी अगर 46,000 से स्टार्ट करोगे तो ही 46 से रह जाएगी, मैक्स 50 चल जाएगी, ठीक है। जो तुम डिस्पैच आने डिस्पैच वाली की स्कोप आई, लाइक डिस्पैच डिस्पैच तो सुपरवाइजर सुपरवाइजर ऑपरेशन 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 सुपरवाइजर लग जाओगे, ऑपरेशन कंट्रोलर लग सकते हो, मतलब वाइस प्रेजिडेंट ऑफ ऑपरेशन तक पहुँच सकते हैं, प्रेजिडेंट नहीं वाइस प्रेजिडेंट तक, मतलब उस ग्रोथ बहुत आ, बंदा आराम 100,000 की इनकम तक पहुँच सकता है वेरी ईजी, लाइक विद इन 5 ईयर्स, ठीक है। तो हिसाब लाओ डिस्पैचिंग जी हैगी एक ट्रक ड्राइवर तो बैटर कोई नहीं कर सकता, मनिया लोगों ने सीखी आ, बट जो ड्राइव कर गया बंदा 10 साल ड्राइव कर गया 5 साल ड्राइव कर गया, वह बंदे तो बैटर जियोग्राफी तो कोई जानता नहीं। सो जे कहने का मतलब यह है कि भी तुसी अपना करियर स्विच कर सकते हैं, तो ही तुसी ट्रक चलाने शिफ्ट कर सकते हैं, किसी को पार्ट टाइम जॉब लभो है ना वीकेंड पे, मतलब करियर स्विच करना ही बैटर ऑप्शन आ, बिकॉज जिन्हों चलो जो मर्जी वधिया लगता, बट एज अ स्टार्टर मैं तुम दसदा भी जो तुम ग्रैजुएट होंगे आ, सो ये अपना बेस्ट करियर ऑप्शन आ ट्रैकिंग दे विच, बिकॉज ट्रैकिंग विल नेवर डाई एंड इट इज हियर टू स्टे लाइक फॉर एवर। अपना लॉजिस्टिक्स जो काम आ ये सारी उम्र चलना, तुम तो जवाक हो जाने फिर भी वह 53 फुट जोड़े ट्राले आ वह फिर भी रोडन देखने भावें इलैक्ट्रिक हो जाए, बट उन्होंने अंदर भी तो एक बंदा बहिंदा ही आ, ते उन्हां नूं डिस्पैच करन नूं भावें ड्राइवर निकल जाणगे इंडस्ट्री चो, पर उन्हां नूं डिस्पैच करन वाले
ਜਿਹੜੇ ਕੰਪਿਊਟਰ 'ਤੇ ਬੈਠੇ ਉਹ ਹੋਣਗੇ ਜ਼ਰੂਰ, ਠੀਕ ਹੈ ਨਾ। ਉਹਨਾਂ ਨੂੰ ਜਿਹੜੇ ਇੰਸਟਰਕਸ਼ਨ ਦਿੰਦੇ ਆ, ਜਿਹੜੇ ਰੋਬੋਟ ਅੰਦਰ ਬੈਠਾ ਉਹਨੂੰ ਵੀ ਤਾਂ ਕਿਸੇ ਨੇ ਡਿਸਪੈਚ ਕਰਨਾ ਹੀ ਹੈ ਨਾ, ਆਪੇ ਤਾਂ ਜਾਊਗਾ ਨਹੀਂ। ਸੋ ਉਹਨੂੰ ਇੰਸਟਰਕਸ਼ਨ ਦੇਣ ਲਈ ਕੀ ਚਾਹੀਦਾ? ਡਿਸਪੈਚ ਚਾਹੀਦੀ ਹੈ। ਸੋ ਤੁਸੀਂ ਜਦੋਂ ਨਿਕਲਦੇ ਆ ਕਾਲਜ ਤੋਂ, ਆਪਣੇ ਆਪ ਨੂੰ ਤੁਸੀਂ ਟ੍ਰੇਨ ਕਿਵੇਂ ਕਰਨਾ ਹੈ? ਹੁਣ ਆਪਾਂ ਮੈਂ ਥੋੜ੍ਹੀ ਜਿਹੀ ਲਿਸਟ ਇੱਥੇ ਬਣਾਈ ਹੈ ਕਿਉਂਕਿ ਮੈਂ ਭੁੱਲ ਜਾਂਦਾ ਵੀ ਟੌਪਿਕ ਇੰਨਾ ਵੱਡਾ ਆ। ਅਤੇ ਤੁਸੀਂ ਮਤਲਬ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਡਿਸਾਈਡ ਕਰਨਾ ਵੀ ਤੁਸੀਂ ਵੱਡੀ ਕੰਪਨੀ 'ਚ ਜਾਣਾ ਚਾਹੁੰਦੇ ਹੋ ਜਾਂ ਛੋਟੀ। ਡੈਫੀਨੇਟਲੀ ਵੱਡੀਆਂ ਕੰਪਨੀਆਂ ਵੀ ਹਾਇਰ ਕਰਦੀਆਂ ਐਜ਼ ਅ ਨਿਊ ਪੀਪਲ ਤੁਹਾਨੂੰ, ਅਤੇ ਤੁਸੀਂ ਜਾ ਸਕਦੇ ਆ, ਬਹੁਤ ਗਰੋਥ ਹੁੰਦੀ ਹੈ ਉੱਥੇ ਇੰਪਰੂਵਮੈਂਟ ਦੀ। ਛੋਟੀ ਕੰਪਨੀ ਜਾਂ ਤੁਹਾਨੂੰ ਪਤਾ ਹੀ ਆ ਵੀ ਪੈਸੇ ਪੂਸੇ ਦੀ ਟੈਨਸ਼ਨ ਹੁੰਦੀ ਹੈ। ਪੈਸੇ ਪੂਸੇ ਦੀ ਟੈਨਸ਼ਨ ਦਾ ਮਤਲਬ ਆ ਵੀ ਪੈਸੇ ਮਰਨ ਦੀ ਟੈਨਸ਼ਨ ਹੁੰਦੀ ਹੈ। ਅਤੇ ਸਪੈਸ਼ਲੀ ਮੈਂ ਕਹਿਣਾ ਨਹੀਂ ਚਾਹੁੰਦਾ ਵੀ, ਬਟ ਆਪਣੇ ਆਪਣੇ ਦੇਸੀ ਬੰਦੇ ਪੈਸੇ ਬਹੁਤ ਮਾਰਦੇ, ਪਤਾ ਨਹੀਂ ਨੀਅਤ ਬਦਲ ਜਾਂਦੀ ਹੈ ਕੀ ਹੁੰਦੀ ਹੈ। ਮੈਂ ਦੱਸੂਗਾ ਵੀ ਕੀ ਨੇ ਸਾਡੇ ਮਾਰੇ ਆ, ਅਸੀਂ ਵੀ ਠੋਕਰਾਂ ਖਾ ਖਾ ਕੇ ਵੀ ਕਿਤੇ ਵੱਡੀ ਕੰਪਨੀ 'ਚ ਲੱਗੇ ਹੋਏ ਹਾਂ, ਬਟ ਪੈਸੇ ਮਰ ਜਾਂਦੇ ਆ। ਜਦੋਂ ਤੁਹਾਡਾ ਇੱਕ ਪੇਚੈੱਕ ਮਿਸ ਹੋ ਜਾਵੇ, ਇੱਕ ਦਿਨ ਡੇਟ ਮਿਸ ਹੋ ਜਾਵੇ ਨਾ, ਕੰਪਨੀ ਉਹ ਛੱਡ ਦਿਓ, ਵਾਰਨਿੰਗ ਸਾਈਨ ਆ। ਅਤੇ ਹੁਣ ਆਪਾਂ ਤੁਹਾਨੂੰ ਜਿਵੇਂ ਹੁਣ ਮੰਨ ਲਓ ਵੀ ਡਿਸਪੈਚ ਤਿੰਨ ਚਾਰ ਚੀਜ਼ਾਂ ਹੋਰ ਵੀ ਡੀਲ ਕਰਦੀ ਆ ਐਜ਼ ਅ ਡਿਸਪੈਚਰ, ਕਿ ਵੀ ਤੁਹਾਨੂੰ ਡਰਾਈਵਰ ਨੇ ਦੱਸਣਾ ਹਰ ਇੱਕ ਡਿਲੀਵਰੀ ਬਾਅਦ ਕਿ ਵੀ ਉਹਦੇ ਕੋਈ ਓਵਰਏਜ ਜਾਂ ਸ਼ੋਰਟੇਜ ਤਾਂ ਨਹੀਂ POD ਤੋਂ ਦੀ ਮਾਰਕ, ਕਿਉਂਕਿ ਉਹ ਇੱਕ ਤੁਸੀਂ ਰੀਲੇ ਆ ਅਤੇ ਉਹਨੇ ਉਹ ਇਨਫੋਰਮੇਸ਼ਨ ਤੁਹਾਨੂੰ ਦੇਣੀ ਚਾਹੀਦੀ ਆ। ਜੇ ਉਹ ਨਹੀਂ ਵੀ ਦਿੰਦਾ, ਤੁਸੀਂ ਉਹਨੂੰ ਕਹੋ ਮੈਨੂੰ POD ਭੇਜ, ਮੈਂ ਤੁਹਾਨੂੰ ਅਗਲਾ ਪੈਗਾ ਉਦੋਂ ਹੀ ਦੇਣਾ ਜਦੋਂ ਤੂੰ ਮੈਨੂੰ ਪਰੂਫ ਆਫ ਡਿਲੀਵਰੀ ਭੇਜੂਗਾ। ਤੁਸੀਂ ਉਹ ਪਰੂਫ ਆਫ ਡਿਲੀਵਰੀ ਚੈੱਕ ਕਰੋ, ਉਹਦੇ ਵਿੱਚ ਕੀ ਲਿਖਿਆ ਹੈ ਨਾ, ਜੇਕਰ ਉਹਦੇ ਵਿੱਚ ਓਵਰਏਜ ਆ ਜਾਂ ਸ਼ੋਰਟੇਜ ਆ, ਉਹਦੇ 'ਚ ਮੈਨਸ਼ਨ ਹੋਊਗਾ ਤਾਂ ਰਿਸੀਵਰ ਦੇ ਸਾਈਨ ਹੋਣਗੇ। ਉਹ ਤੁਸੀਂ ਰੀਲੇ ਬਣ ਕੇ ਤੁਸੀਂ ਆਪਣੇ CSR ਨੂੰ ਦੇਣਾ ਆ, ਜਾਂ ਤੁਸੀਂ ਅਗਰ ਛੋਟੀ ਕੰਪਨੀ 'ਚ ਲੱਗੇ ਆ, ਤੁਸੀਂ ਆਪ ਉਹ ਕਸਟਮਰ ਨੂੰ ਐਡਵਾਈਸ ਕਰਨਾ ਕਿ ਵੀ ਹਾਂ ਵੀ ਸਾਡੇ ਕੋਲ ਵੀ ਡਿਲੀਵਰੀ ਹੋਈ ਸੀ ਅਤੇ ਇੰਨੀ ਕੁ ਚੀਜ਼ ਸ਼ੋਰਟ ਆ। ਸੋ ਜੇ ਉਹ ਫੁੱਲ ਟਰੱਕ ਲੋਡ ਆ, ਉਹਨੇ ਸ਼ਿਪਰ ਨੇ ਲੋਡ ਕੀਤਾ ਹੈ ਨਾ, ਤਾਂ ਉਹਦੇ ਵਿੱਚ ਤੁਹਾਡੀ ਕੋਈ ਲਾਇਬਿਲਿਟੀ ਨਹੀਂ ਹੈ, ਉਹ ਸ਼ਿਪਰ ਨੇ ਉੱਦਾਂ ਭੇਜਿਆ। ਅਤੇ ਨਾਲੇ ਹੋਰ ਇੱਕ ਚੀਜ਼ ਆ, ਜਦੋਂ ਤੁਸੀਂ ਸ਼ਿਪਰ 'ਤੇ ਲੋਡ ਕਰਾਉਂਦੇ ਹੋ ਕੋਈ ਵੀ ਸਮਾਨ, ਉਹਦੇ ਵਿੱਚ ਮੇਕ ਸ਼ੋਰ ਕਰਿਆ ਕਰੋ ਜੇ ਤੁਹਾਨੂੰ ਡੌਕ 'ਤੇ ਅਲਾਓ ਨਹੀਂ ਕੀਤਾ, ਉਹਦੇ ਵਿੱਚ ਉਹ ਲਿਖਾਉਣ ਕਿ ਵੀ ਸ਼ਿਪਰ ਲੋਡਡ ਐਂਡ ਅਕਾਊਂਟਡ SLC, ਉਹ ਪੇਪਰ ਵਰਕ 'ਤੇ ਜ਼ਰੂਰ ਲਿਖਾਇਆ ਕਰੋ। ਉਹਦੇ ਵਿੱਚ ਕੀ ਹੈ ਵੀ ਤੁਹਾਡੀ ਲਾਇਬਿਲਿਟੀ ਮੂਵ ਹੋ ਕੇ ਉਹ ਸਾਰੀ ਉਹਨਾਂ ਦੀ ਚਲੇ ਜਾਂਦੀ ਹੈ। ਅਤੇ ਉਹਦੇ ਵਿੱਚ ਤੁਸੀਂ ETAs ਕੰਟਰੋਲ ਕਰਦੇ ਆ ਵੀ ਇੱਥੋਂ ਲੈ ਕੇ ਟੋਰਾਂਟੋ ਤੋਂ ਲੈ ਕੇ ਤੁਸੀਂ ਦੇਖੋ ਵੈਨਕੂਵਰ ਕਿੰਨੇ ਕੁ ਦਾ ਗੇੜਾ ਆ ਅਤੇ ਕਿੰਨੇ ਟਾਈਮ 'ਚ ਬੰਦਾ ਪਹੁੰਚਦਾ ਆ। ਜੇ ਟੀਮ ਆ ਤਾਂ ਫਿਰ ਛੇਤੀ ਪਹੁੰਚੂਗੀ, ਜੇ ਸਿੰਗਲ ਆ ਥੋੜ੍ਹਾ ਟਾਈਮ 'ਚ ਪਹੁੰਚੂਗਾ। ਅਤੇ ਉਹ ਸਾਰਾ ਕੁਝ ETA ਤੁਸੀਂ ਉਹਨਾਂ ਨੂੰ ਦੇਣਾ ਕਸਟਮਰ ਨੂੰ, ਉਹਨਾਂ ਡੇਲੀ ਬੇਸਿਸ ਉਹਨੂੰ ਪੁੱਛਣਾ ਵੀ ਇਹ ਟਰੱਕ ਕਿੱਥੇ ਗਾ, ਅੱਜ ਕੱਲ੍ਹ ਕਿੱਥੇ ਕੁ ਪਹੁੰਚੂਗਾ, ਲਾਈਕ ਦੈਟ ਰਾਈਟ। ਸੋ ਤੁਸੀਂ ਆਪਣਾ ਉਹਨਾਂ ਦੀ ਲੌਗ ਬੁੱਕਾਂ ਵੀ ਚੈੱਕ ਕਰਨੀਆਂ ਉਹਨਾਂ ਡੇਲੀ ਬੇਸਿਸ ਕਿ ਵੀ ਹਾਂ ਬੰਦਾ ਇੰਨਾ ਕੀ ਸੋ ਰਿਹਾ ਨਾ, ਵੀ 8 ਘੰਟੇ ਕਨੇਡਾ 'ਚ ਸੌਂਦਾ, ਵੀ 10 ਘੰਟੇ US 'ਚ ਮੋਨੀਟਰੀ। ਸੋ ਉਹਦੇ ਬਾਅਦ ਤੁਸੀਂ ਇਹ ਚੀਜ਼ ਇਹ ਮੋਨੀਟਰਿੰਗ 'ਚ ਆ ਜਾਂਦੀ, ਇਹ ਵੀ ਬੇਸਿਕ ਮੋਨੀਟਰਿੰਗ ਹੈ ਨਾ। ਅਤੇ ਉਦੋਂ ਬਾਅਦ ਤੁਸੀਂ ਜਦੋਂ ਇਹ ਚੀਜ਼ਾਂ ਟਰੇਸ ਕਰਦੇ ਆ, ਟਰੇਸ ਕਰਨ ਤੋਂ ਬਾਅਦ ਜਿਵੇਂ ਹੁਣ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਤੁਸੀਂ ਬੁੱਕ ਨਹੀਂ ਕਰ ਰਹੇ, ਮੈਂ ਕੋਸ਼ਿਸ਼ ਕਰੂੰਗਾ ਵੀ ਤੁਹਾਨੂੰ ਐਜ਼ ਅ ਬਿਗ ਕੰਪਨੀ ਸਮਝਾਵਾਂ ਵੱਡੀ ਕੰਪਨੀ ਦੇ ਵਿੱਚ ਕੀ ਹੁੰਦਾ, ਬਿਕੋਜ਼ ਛੋਟੀ ਕੰਪਨੀ 'ਚ ਤੁਹਾਨੂੰ ਜਿਹੜਾ ਸਟ੍ਰੈਸ ਆ ਨਾ ਉਹ ਵੱਧਦਾ, ਕਿਉਂਕਿ ਤੁਸੀਂ ਡੈਲੀਗੇਟਡ ਨਹੀਂ ਆ, ਤੁਸੀਂ ਸਭ ਕੁਛ ਇਹ ਕਰੀ ਜਾਂਦੇ ਅਤੇ ਉਹ ਬੰਦੇ ਦਾ ਕੰਮ ਨਹੀਂ ਹੈ ਉਹ। ਮਤਲਬ ਐਜ਼ ਅ ਲਰਨਰ ਤੁਸੀਂ ਠੀਕ ਆ ਕਰ ਲਓ, ਬਟ ਮੈਂ ਨਹੀਂ ਚਾਹੁੰਦਾ ਵੀ ਤੁਸੀਂ ਸਾਰੀ ਜ਼ਿੰਦਗੀ ਉਹ ਉਸੇ ਕੰਪਨੀ, ਜੇ ਪ੍ਰੋਫਿਟਸ ਵੱਧ ਨੇ ਓਕੇ ਆ, ਉਹਨੂੰ ਛੋਟੀ ਕੰਪਨੀ ਨੂੰ ਵੱਡੀ ਕੰਪਨੀ ਬਣਾਉਣਾ ਹੈ ਉਸ ਬੰਦੇ ਨੇ, ਗੁੱਡ ਆ। ਲੇਕਿਨ ਉਸ ਬੰਦੇ ਦਾ ਗੋਲ ਹੋਣਾ ਚਾਹੀਦਾ, ਉਹ ਗੋਲ ਓਰੀਏਂਟਡ ਹੋਣਾ ਚਾਹੀਦਾ। ਤੁਹਾਡਾ ਜਿਹੜਾ CEO ਨਾ ਛੋਟੀ ਕੰਪਨੀ ਦਾ, ਉਹਨੂੰ ਅੱਗੇ ਦੇਖਣਾ ਚਾਹੀਦਾ ਫਿਊਚਰ ਉਸੀ ਕੰਪਨੀ ਦਾ ਵੀ 10 ਤੋਂ 100 ਕਿਵੇਂ ਕਰਨੇ ਆ, ਕਿਉਂਕਿ ਇਨ ਦ ਮਾਰਕੀਟ ਲਾਈਕ ਦਿਸ ਇਨ 2021 ਅ 10 ਟਰੱਕ ਕੰਪਨੀ ਇਜ਼ ਅ ਸਲੇਵ, ਦੀ ਓਨਲੀ ਥਿੰਗ ਟੂ ਸਰਵਾਈਵ ਇਨ ਦ ਮਾਰਕੀਟ ਯੂ ਨੀਡ ਐਟਲੀਸਟ 100 ਟਰੱਕਸ ਐਟਲੀਸਟ ਟੂ ਕੀਪ ਦ ਵੋਲਿਊਮ ਗੋਇੰਗ। ਬਿਕੋਜ਼ ਇਫ ਜਿਹੜੀ ਛੋਟੀ ਕੰਪਨੀ ਆ ਉਹਦਾ ਇੱਕ ਟਰੱਕ ਵੀ ਖੜ ਗਿਆ ਨਾ 10 ਟਰੱਕਾਂ 'ਚੋਂ, ਉਹਦੀ ਪੇਮੈਂਟਾਂ ਮਿਸ ਹੋਣ ਲੱਗ ਜਾਣ, ਠੀਕ ਆ, ਕਿਉਂਕਿ ਪੈਸੇ ਨਹੀਂ ਬਣ ਰਹੇ ਉਹਨੇ। ਅਤੇ ਜਿਹੜੀ 100 ਟਰੱਕਾਂ ਵਾਲੀ ਕੰਪਨੀ ਆ ਉਹ ਤਾਂ 1 ਜਾਂ 6 ਵੀ ਖੜ ਜਾਣ ਨਾ ਉਹਦੇ, ਉਹਨੂੰ ਕੋਈ ਪ੍ਰੋਬਲਮ ਨਹੀਂ ਕਿਉਂਕਿ ਉਹਦੇ ਬਾਕੀ ਰੋਡ 'ਤੇ ਨੇ, ਠੀਕ ਆ। ਸੋ ਤੁਸੀਂ
एज अ डिस्पैचर ਤੁਸੀਂ ਆਪਣਾ ਆਪਣਾ ਫਿਊਚਰ ਤੇ ਕੰਪਨੀ ਦੇ ਨਾਲ ਦਾ ਫਿਊਚਰ ਇਫ ਇਫ ਇਟ ਮੈਚਸ ਲਾਈਕ देयर ਮੈਂਟੈਲਿਟੀ ਐਂਡ ਯੋਰ ਮੈਂਟੈਲਿਟੀ ਯੂ ਹੈਵ ਦੈਟ ਰੂਮ ਟੂ ਗਰੋ ਯੂ ਸਟਿਕ ਟੂ ਇਟ ਅਦਰਵਾਈਜ਼ ਆਈਵ ਸੀਨ ਮੈਨੀ ਕੰਪਨੀਜ਼ ਫਰੋਮ ਸਮਾਲ ਗੋਇੰਗ ਟੂ ਲਾਈਕ ਬੂਮਿੰਗ ਟੂ ਬਿਗ 100 120 200 ਫਰ ਕੰਪਨੀਜ਼ ਸੋ ਉਹਦੇ ਬੇਸਿਕਲੀ ਆਪਣੇ ਜਿਹੜਾ ਲੀਡ ਕਰ ਰਿਹਾ ਨਾ ਉਸ ਕੰਪਨੀ ਨੂੰ ਉਹ ਬੰਦੇ 'ਤੇ ਡਿਪੈਂਡ ਕਰਦਾ ਸੋ ਜੇ ਬੰਦਾ ਅਗਰ ਤੁਸੀਂ ਲੋਡ ਕਰਾਉਂਦੇ ਹੋ ਕਿਸੇ ਨੂੰ ਠੀਕ ਹੈ ਸ਼ਿਪਰ 'ਤੇ ਅਤੇ ਉਹ ਬੰਦੇ ਨੇ ਤੁਹਾਨੂੰ ਲੋਡ ਕਰਕੇ ਵੀ ਇੱਕ ਵਾਰੀ ਵੀਓਐਲ ਭੇਜਣਾ ਕਈ ਵਾਰੀ ਸ਼ਿਪਰ ਗਲਤ ਸਮਾਨ ਲੋਡ ਕਰ ਦਿੰਦੇ ਆ ਸੋ ਪਿਕਅਪ ਕਰਕੇ ਉਹਨੇ ਚੈੱਕ ਕਰਾਉਣਾ ਭਾਈ ਆਹ ਵੀ ਆਹ ਚੱਕਿਆ ਵੀ ਆਹ ਕਰੈਕਟ ਅਤੇ ਤੁਸੀਂ ਇਹਦੇ ਵਿੱਚ ਹੋਰ ਇਨਫੋਰਮੇਸ਼ਨ ਜਦੋਂ ਦੀ ਵੀ ਤੁਸੀਂ ਜੇ ਕਨੇਡਾ ਤੋਂ ਬਾਹਰ ਬਾਰਡਰ ਟੱਪਦੇ ਆ US ਨੂੰ ਉਹਨੂੰ ਤੁਸੀਂ ACE ਕਹਿੰਦੇ ਆ ਜਦੋਂ ਤੁਸੀਂ ਕਨੇਡਾ ਤੋਂ US ਤੋਂ ਵਾਪਸ ਆਉਂਦੇ ਕੈਨੇਡਾ ਉਹਦੇ ਵਿੱਚ ਤੁਹਾਨੂੰ ACI ਕਹਿੰਦੇ ਆ ਇਹ ਕਸਟਮਸ ਪ੍ਰੋਸੀਜਰ ਨੇ ਇਹ ਮੈਨੀਫੈਸਟ ਹੁੰਦੀਆਂ ਨੇ ਜਾਣ ਨੂੰ ਅਤੇ ਆਉਣ ਨੂੰ ਤੁਸੀਂ ਆਪਣਾ BUL ਅਤੇ ਇਨਵੋਇਸ ਵਗੈਰਾ ਕਲੈਕਟ ਕਰਕੇ ਨਾਫਤਾ ਨੂਫਤਾ ਜੋ ਵੀ ਆ ਸਾਰਾ ਬ੍ਰੋਕਰ ਨੂੰ ਭੇਜਦੇ ਆ ਬ੍ਰੋਕਰ ਬਾਰਡਰ 'ਤੇ ਕਲੀਅਰ ਕਰਦਾ ਤੁਹਾਨੂੰ ਰੈਫਰੈਂਸ ਨੰਬਰਸ ਦਿੰਦਾ ਜਿਵੇਂ ਪਾਰਸ ਨੰਬਰ ਪੈਪਸ ਨੰਬਰ ਹੈ ਨਾ ਅਤੇ ਉਹ ਖੈਰ ਆਪਾਂ ਉਹਦੇ ਵਿੱਚ ਨਹੀਂ ਪੈਂਦੇ ਅਜੇ ਕਿਉਂਕਿ ਉਹ ਕਸਟਮ ਵਾਲੇ ਦਾ ਕੰਮ ਆ ਸੋ ਤੁਸੀਂ ਜਦੋਂ ਦੇਖਦੇ ਆ ਕਿ ਵੀ ਕੰਪਨੀ ਬਹੁਤ ਬਿਜ਼ੀ ਆ ਜਦੋਂ ਕੰਪਨੀ ਬਿਜ਼ੀ ਆ ਨਾ ਉਹ ਡੈਲੀਗੇਟਿਡ ਕੰਮ ਆ ਉਹਨਾਂ ਕੋਲ ਵੀ ਸਿਟੀ ਦਾ ਸਟਾਫ ਅੱਡਾ ਵੈਸਟ ਦਾ ਸਟਾਫ ਅੱਡਾ ਈਸਟ ਦਾ ਸਟਾਫ ਅੱਡਾ ਮੋਂਟਰੀਅਲ ਦਾ ਅੱਡਾ ਸੋ ਦੇ ਡਿਵਾਈਡ ਸੋ ਜੇ ਅਗਰ ਟਰੱਕਿੰਗ ਕੰਪਨੀ ਓਨਰਸ ਵੀ ਜੇ ਵੀਡੀਓ ਦੇਖ ਰਹੇ ਆ ਤਾਂ ਉਸ ਚੀਜ਼ ਨੂੰ ਵੀ ਉਹ ਚੀਜ਼ ਨੋਟਿਸ ਕਰੋ ਇੱਥੇ ਕਿ ਵੀ ਜਦ ਤੱਕ ਤੁਸੀਂ ਆਪਣੀ ਕੰਪਨੀ ਨੂੰ ਡੈਲੀਗੇਟ ਨਹੀਂ ਕਰੋਗੇ ਨਾ ਆਪਣੇ ਸਟਾਫ ਨੂੰ ਹਰ ਇੱਕ ਵੀ ਅਕਾਊਂਟਿੰਗ ਵਾਲਿਆਂ ਨੂੰ ਸੈਪਰੇਟ ਕਰੋ ਬਿਕੋਜ਼ ਕੰਪਨੀ ਕਰ ਕੀ ਰਹੀਆਂ ਇਸ ਵੇਲੇ ਉਹ ਇੱਕੋ ਹੀ ਡਿਸਪੈਚਰ ਰੱਖਿਆ ਹੋਇਆ ਉਹ ਇੱਕੋ ਹੀ ਬੰਦਾ ਸਾਰਾ ਕੁਛ ਕਰੀ ਜਾਂਦਾ ਤਾਂ ਜਿਵੇਂ ਹੁਣ ਲੇਓਵਰ ਦੀ ਪ੍ਰੋਬਲਮ ਉਹੀ ਆ ਲੇਓਵਰ ਕਾਹਤੋਂ ਹੁੰਦੇ ਆ ਬਿਕੋਜ਼ ਉਸ ਬੰਦੇ ਕੋਲ ਟਾਈਮ ਹੈ ਨਹੀਂ ਕਿ ਉਹ ਲੋਡ ਬੁੱਕ ਕਰੇ ਤਾਂ ਆਪਣਾ ਪੈਂਡਿੰਗ ਸਟੱਫ ਇਨਵੋਇਸਾਂ ਵੀ ਕਰੇ ਅਤੇ ਕਸਟਮਰ ਨਾਲ ਫੋਲੋ ਅਪ ਵੀ ਕਰੇ ਵੀ ਸਾਨੂੰ ਪੈਸੇ ਦਿਓ ਕੰਪਨੀ ਡੁੱਬਦੀ ਜਾਂਦੀ ਕੈਪੀਟਲ ਹੈ ਨਹੀਂ ਵਰਕਿੰਗ ਕੈਪੀਟਲ ਹੈ ਨਹੀਂ ਸੋ ਡੈਲੀਗੇਸ਼ਨ ਠੀਕ ਆ ਇੱਕ ਪੁਆਇੰਟ ਸਾਫ਼ ਹੋ ਗਿਆ ਉਹਤੋਂ ਬਾਅਦ ਆਪਾਂ ਜਾਂਦੇ ਹਾਂ ਪੀਸ ਆਫ ਮਾਇੰਡ ਵੱਡੀ ਕੰਪਨੀ 'ਚ ਜਾਊਂਗੇ ਪੀਸ ਆਫ ਮਾਇੰਡ ਆ ਗਾਰੰਟੀ ਆ ਕਿ ਵੀ ਇਹ ਕਿੱਥੇ ਨਹੀਂ ਜਾਂਦੇ ਪੇਚੈੱਕ ਤੁਹਾਡਾ ਸਿਕਿਓਰਡ ਆ ਇਹ ਪੈਸੇ ਨਹੀਂ ਮਾਰਦੇ ਤੁਹਾਡੇ ਸੋ ਕੁਛ ਕੁ ਕੁਆਲਿਟੀਜ਼ ਹੈਗੀਆਂ ਆਈ ਵਟ ਐਵਰ ਆਈ ਐਮ ਸਪੀਕਿੰਗ ਰਾਈਟ ਨਾਓ ਇਜ਼ ਦਿਸ ਆਈ ਸੁਜੈਸਟ ਯੂ ਟੂ ਐਂਟਰ ਬਿਗ ਕੰਪਨੀ ਨਾਟ ਅ ਸਮਾਲ ਵਨ ਸੋ ਦਿਸ ਦਿਸ ਕੋਟ ਦੈਟ ਆਈ ਯੂਜਲੀ ਗੋ ਬਾਏ ਉਹ ਕੋਟ ਐਵੇਂ ਹੈ ਕਿ ਵੀ ਇਫ ਯੂ ਕੈਨ ਨਾਟ ਬੀ ਬਿਗ ਯੂ ਹੈਵ ਟੂ ਜੁਆਇਨ ਦਾ ਬਿਗ ਜਿਵੇਂ ਹੁਣ ਐਮਾਜ਼ੋਨ ਆ ਐਮਾਜ਼ੋਨ ਬਹੁਤ ਵੱਡੀ ਕੰਪਨੀ ਆ ਹੈ ਨਾ ਉਹਦੇ ਵਿੱਚ ਬੰਦੇ ਕੀ ਕਰਦੇ ਆ ਹੁਣ ਇੱਕ ਸੈਲਰ ਜਿਵੇਂ ਮੈਂ ਸੈਲਰ ਹਾਂ ਮੈਂ ਮਾਰਕੀਟ 'ਚ ਜਾ ਕੇ ਐਮਾਜ਼ੋਨ ਨੂੰ ਕੰਪਟੀਸ਼ਨ ਨਹੀਂ ਦੇ ਸਕਦਾ ਕਿਸੇ ਵੀ ਮਤਲਬ ਲਿਮਿਟ ਤੱਕ ਨਹੀਂ ਦੇ ਸਕਦਾ ਬਟ ਮੈਂ ਕੀ ਕਰ ਸਕਦਾ ਮੈਂ ਐਮਾਜ਼ੋਨ ਨਾਲ ਰਲ ਕੇ ਉਹਦੀ ਵੈਬਸਾਈਟ 'ਤੇ ਆਪਣਾ ਸਮਾਨ ਵੇਚ ਸਕਦਾ ਜਿਹੜੇ ਕਸਟਮਰ ਉਹਦੇ ਹੈਗੇ ਆ ਮੈਂ ਉਹ ਲੈ ਸਕਦਾ ਐਕਸੈਸ ਹੈਗਾ ਮੈਨੂੰ ਉਹਦਾ ਸੋ ਤੁਸੀਂ ਦੇਖੋ ਨਾ ਵੀ ਇਫ ਯੂ ਕੈਨ ਨਾਟ ਬੀ ਬਿਗ ਯੂ ਹੈਵ ਟੂ ਜੁਆਇਨ ਦਾ ਬਿਗ ਸੋ ਮੈਂਟੈਲਿਟੀ ਆਪਣੀ ਇੱਦਾਂ ਦੀ ਰੱਖਣੀ ਹੈ ਕਿ ਵੀ ਅੱਗੇ ਵੀ ਗਰੋਥ ਕਰੀਅਰ 'ਚ ਗਰੋਥ ਕਿਵੇਂ ਆਊਗੀ ਉਹ ਵੱਡੀ ਕੰਪਨੀ ਵਾਲਿਆਂ ਨੇ ਤੁਹਾਨੂੰ ਆਪਣੇ ਆਪ ਏ ਤੁਹਾਨੂੰ ਅੱਗੇ ਪ੍ਰੋਗਰੈਸ ਕਰੀ ਜਾਣਾ ਜਿਵੇਂ ਹੁਣ ਵੱਡੀ ਕੰਪਨੀ ਦਾ ਮਤਲਬ ਮੈਂ ਤੁਹਾਨੂੰ ਦੱਸਦਾ ਬਾਇਜ਼ਨ ਹੋ ਗਿਆ ਸ਼ਨਾਈਡਰ ਹੋ ਗਿਆ ਠੀਕ ਆ ਅਤੇ ਟਰਾਂਸ ਗਰੁੱਪ ਵੱਡਾ ਬਹੁਤ ਵੱਡਾ ਗਰੁੱਪ ਆ ਇਹਨਾਂ ਦੀਆਂ ਜਿਵੇਂ ਟਰਾਂਸਐਕਸ ਕੰਪਨੀ ਹੈਗੀ ਆ ਟਰਾਂਸ ਸੋਰਸ ਹੈਗੀ ਬਹੁਤ ਜਿਹਨਾਂ ਦੇ ਅੱਗੇ ਵੀ ਇਹ ਟਰਾਂਸ ਵਰਲਡ ਆਉਂਦਾ ਆ ਇਹਨਾਂ ਨੇ ਲਈਆਂ ਹੋਈਆਂ ਨੇ ਇਹ ਟਰਾਂਸ ਗਰੁੱਪ ਆਫ ਕੰਪਨੀਜ਼ ਨੇ ਅਤੇ ਉਦੋਂ ਬਾਅਦ ਆਪਾਂ ਕੀ ਕਰਦੇ ਹਾਂ ਚਲੋ ਹੁਣ ਤੁਹਾਨੂੰ ਦਿੰਦੇ ਹਾਂ ਇੱਕ ਆਪਸ਼ਨ ਕਿ ਵੀ ਤੁਹਾਨੂੰ ਜੇ CSR ਬਣਨਾ CSR ਦਾ ਕੀ ਮਤਲਬ ਆ ਵੀ ਉਹੀ ਚੀਜ਼ ਤੁਸੀਂ ਆਪੋਜ਼ਿਟ ਕਰ ਦੇਣੀ ਆ ਹੁਣ ਰੀਲੇ ਦੇ ਦੂਜੇ ਪਾਸੇ ਕੌਣ ਬੈਠਾ CSR ਤੁਸੀਂ A ਰੀਲੇ ਅਤੇ B CSR ਐਂਡ ਕਸਟਮਰ ਸੋ ਤੁਸੀਂ ਉਹੀ ਚੀਜ਼ ਘੁੰਮਾ ਕੇ ਆਪੋਜ਼ਿਟ ਕਰ ਦੇਣੀ ਆ ਜਿਹੜੀ ਚੀਜ਼ ਤੁਸੀਂ ਆਪਣੇ ਕਸਟਮਰ ਸਰਵਿਸ ਰੈਪ ਨੂੰ ਦੇ ਰਹੇ ਹਾਂ ਉਹੀ ਚੀਜ਼ ਤੁਹਾਨੂੰ ਡਿਸਪੈਚ ਤੋਂ ਪੁੱਛ ਕੇ ਕਸਟਮਰ ਨੂੰ ਦੇਣੀ ਹੈ ਅਤੇ ਕਸਟਮਰ ਤੁਹਾਨੂੰ ਤੁਹਾਡੇ ਨਾਲ ਉਹ ਕਰਨਾ ਕੋਨਵਰਸੇਟ ਤੁਹਾਡੇ ਡਿਸਪੈਚਰ ਨਾਲ ਨਹੀਂ ਗੱਲ ਕਰਨੀ
डिस्पैचर ਨੂੰ ਫ੍ਰੀ ਰੱਖਣ ਜਿੰਨਾ ਹੋ ਸਕੇ ਕਿਉਂਕਿ ਉਹ ਡਰਾਈਵਰ ਨਾਲ ਡੀਲ ਕਰਦਾ ਅਪੁਆਇੰਟਮੈਂਟਾਂ ਬੁੱਕ ਕਰਾਉਂਦਾ ETA ਦਿੰਦਾ ਕਦੇ ਡਿਲੇ ਹੋ ਗਿਆ ਰਿਪੇਅਰਸ ਹੋ ਗਈਆਂ ਹੈ ਨਾ ਉਹਦੇ ਲਈ ਅਪਡੇਟ ਰੱਖਦਾ ਸੋ ਰਿਸੀਵਿੰਗ ਐਂਡ 'ਤੇ ਰਿਸੀਵਰ 'ਤੇ ਕੋਈ ਜਾਂਦੇ ਡਿਲੀਵਰੀ ਕਰਨ ਨੂੰ ਮੇਕ ਸ਼ੋਰ ਕਰਿਓ ਵੀ ਉਹ ਇਨਵੋਇਸ ਸ਼ੋਅ ਨਹੀਂ ਕਰਦਾ ਜੇ US 'ਚ ਡਿਲੀਵਰੀ ਕਰਦਾ ਹੈ ਇਨਵੋਇਸਾਂ ਸਿਰਫ ਬਾਰਡਰ ਪਰਪਸ ਲਈ ਹੈਗੀ ਆ ਇਨਵੋਇਸ 'ਤੇ ਸਾਈਨ ਕਦੇ ਨਹੀਂ ਕਰਾਉਣਾ ਚਾਹੀਦਾ ਕੌਨਫੀਡੈਂਸ਼ੀਅਲ ਹੁੰਦੀਆਂ ਨੇ ਉਹਦੇ 'ਚ ਅਮਾਊਂਟ ਲਿਖਿਆ ਹੁੰਦਾ ਵੀ ਕਿੰਨੇ ਕੁ ਦੀ ਹੈਗੀ ਆ ਕੀ ਆ ਹੈ ਨਾ ਸਮਾਨ ਕੀ ਕਿੰਨੇ ਕੁ ਦਾ ਹੈ ਵੈਲਿਊ ਉਹ ਵੈਲਿਊ ਕੰਸਾਈਨੀ ਨੂੰ ਨਹੀਂ ਪਤਾ ਲੱਗਣੀ ਚਾਹੀਦੀ ਨਹੀਂ ਤਾਂ ਉਹ ਆਪ ਖਰੀਦਣ ਲੱਗ ਜੂਗਾ ਰਾਈਟ ਉਸ ਬੰਦੇ ਤੋਂ ਜਿੱਥੋਂ ਉਹ ਆਈ ਹੈ ਅਤੇ ਆਪਣਾ ਪਿਕਅਪ 'ਤੇ ਜਾਂਦੇ ਹਾਂ ਉਹਦੇ ਵਿੱਚ ਮੇਕ ਸ਼ੋਰ ਕਰਿਓ ਵੀ ਉਹਨੂੰ ਕਸਟਮ ਇਨਵੋਇਸਾਂ ਜ਼ਰੂਰ ਮਿਲੀਆਂ ਨੇ ਨਹੀਂ ਤਾਂ ਉਹਦਾ ਬਾਰਡਰ ਕਰੋਸਿੰਗ ਟਾਈਮ ਥੋੜ੍ਹਾ ਜਿਹਾ ਡਿਲੇ ਹੋ ਸਕਦਾ ਇਹ ਚੀਜ਼ਾਂ ਤੁਸੀਂ ਕਸਟਮਰ ਤੋਂ ਕਨਫਰਮ ਕਰ ਸਕਦੇ ਹਾਂ ਬਟ ਅਗੈਨ ਸ਼ਿਪਰ ਤੋਂ ਮਿਲ ਜਾਵੇ ਤਾਂ ਬੈਟਰ ਡਰਾਈਵਰ ਆਪ ਆਪਣੀ ਮੈਨੀਫੈਸਟੋ ਭੇਜ ਦੇਵੇ ਅਤੇ ਹੋਰ ਕਈ ਚੀਜ਼ਾਂ ਹੈਗੀਆਂ ਨੇ ਜਿਵੇਂ ਵੇਟ 'ਤੇ ਆਉਂਦੇ ਹਾਂ ਚਲੋ ਆਪਣਾ 12,000 ਸਟੀਅਰ 'ਤੇ ਠੀਕ ਆ ਜਿਹੜਾ ਫਰੰਟ ਐਕਸਲ ਆ ਉਹਦੇ ਵਿੱਚ ਮੈਂ ਤੁਹਾਨੂੰ ਡਾਇਗਰਾਮ ਬਣਾ ਕੇ ਦਿਖਾਊਂਗਾ ਵੀ ਜਿਹੜੇ ਮੇਰੇ ਕੋਲ ਪਏ ਆ ਅਤੇ ਉਹਨਾਂ ਨੂੰ ਤੁਸੀਂ ਜਿਹੜੇ ਪਿਛਲੇ ਐਕਸਲ ਆ ਡਰਾਈਵ ਅਤੇ ਟ੍ਰੇਲਰ ਉਹਦੇ ਵਿੱਚ 34,000 ਸੋ ਟੋਟਲ ਗਰੋਸ ਵੇਟ 80,000 ਤੱਕ ਕਰ ਸਕਦੇ ਹਾਂ ਅਤੇ ਇਹ ਤੋਂ ਵੱਧ ਤੁਸੀਂ ਹੌਲ ਨਹੀਂ ਕਰ ਸਕਦੇ ਵੀ ਇਲੀਗਲ ਆ ਕਿਸੇ ਵੀ ਐਕਸਲ 'ਤੇ 34 ਤੋਂ ਵੱਧ ਹੋਵੇ ਜਾਂ ਕਿਸੇ ਸਟੀਅਰ 'ਤੇ 12 ਤੋਂ ਵੱਧ ਹੋਵੇ ਨਹੀਂ ਕਰ ਸਕਦੇ ਅਤੇ ਤੁਹਾਡੇ ਟਾਇਰਾਂ 'ਤੇ ਵੀ ਡਿਪੈਂਡ ਕਰਦਾ ਟਾਇਰ ਦਾ ਟਾਇਰ ਵੇਟ ਜਿਹੜਾ ਆ 6,500 pounds ਹੋਊਗਾ ਤੁਸੀਂ ਉਹ 12,000 pounds ਸਟੀਅਰ 'ਤੇ ਤੁਸੀਂ ਉਹਨੂੰ ਸਟ੍ਰੈਚ ਕਰ ਸਕਦੇ ਹੋ 13,000 ਤੱਕ ਜੇ ਅਗਰ ਉਹ ਵੇਟ ਕੈਟੇਗਰੀ ਤੁਹਾਡੇ ਟਾਇਰਾਂ ਦੀ 6,000 pounds ਨਹੀਂ ਆ 6,500 pounds ਆ ਠੀਕ ਆ ਡਿਫਰੈਂਸ ਆ ਕਈ ਵਾਰੀ ਬੰਦੇ ਉਹ ਸਟ੍ਰੈਚ ਕਰ ਦਿੰਦੇ ਵੀ ਉਹਨੇ DOT ਨੇ ਟਾਇਰ ਦੇਖਣਾ ਵੀ ਇਹਦੀ ਲਿਮਿਟ ਇੰਨੀ ਕਾ ਅਤੇ ਉਹਨੂੰ ਟਿਕਟ ਮਿਲਣੀ ਉੱਥੇ ਅਤੇ ਹੋਰ ਵੇਟ ਠੀਕ ਆ ਵੇਟ ਸਕੇਲ ਜ਼ਰੂਰ ਕਰਾਇਆ ਕਰੋ ਆਪਣੇ ਡਰਾਈਵਰਾਂ ਤੋਂ ਵੀ ਪਿਕਅਪ ਕਰਨ ਤੋਂ ਬਾਅਦ ਉਹ ਤੋਂ ਬਾਅਦ ਆਪਾਂ ਆ ਜਾਈਏ ਡਿਲੀਵਰੀਆਂ 'ਤੇ ਇਹਦੇ ਵਿੱਚ ਮੋਸਟਲੀ ਹੁਣ ਤਾਂ ਚਲੋ ਕੋਵਿਡ ਚੱਲ ਰਿਹਾ ਇਸ ਕਰਕੇ ਵੀ ਉਹਨਾਂ ਨੂੰ ਮਾਸਕ ਵਗੈਰਾ ਬਟ ਡਿਸਪੈਚਰ ਐਜ਼ ਅ ਡਿਸਪੈਚਰ ਤੁਸੀਂ ਆਪਣੇ ਡਰਾਈਵਰਾਂ ਨੂੰ ਜਦੋਂ ਵੀ ਪਿਕਅਪ ਲਈ ਜਾਂ ਡਿਲੀਵਰੀ ਲਈ ਭੇਜਦੇ ਆ ਨਾ ਉਹਨਾਂ ਨੂੰ ਮੈਨਸ਼ਨ ਕਰਕੇ ਭੇਜਿਆ ਕਰੋ ਵੀ ਕਲੀਨ ਟ੍ਰੇਲਰ ਰਿਕੁਆਇਰਡ ਬਿਕੋਜ਼ ਕਈ ਵੀ ਡਰਾਈਵਰ ਸੋਚਦਾ ਵੀ ਚਲੋ ਚੱਲੀ ਫਿਰਦਾ ਕੰਮ ਹੈ ਨਾ ਇੱਦਾਂ ਹੀ ਬੱਲੀ ਫਿਰੋ ਬਟ ਉੱਦਾਂ ਕੰਮ ਨਹੀਂ ਬਣਦਾ ਕਲੀਨ ਜੇ ਅਗਰ ਫੂਡ ਗ੍ਰੇਡ ਸ਼ਿਪਮੈਂਟ ਚੱਕਦੇ ਉਹਨੇ ਇੰਨੀ ਜੀ ਕਿੱਲ ਵੀ ਦੇਖਣੀ ਟ੍ਰੇਲਰ 'ਚ ਉਹਨੇ ਰਿਜੈਕਟ ਕਰ ਦੇਣਾ ਅਤੇ ਨੁਕਸਾਨ ਕਿਹਦਾ ਹੋਣਾ ਵੀ ਕੰਪਨੀ ਨੂੰ ਟਾਈਮ ਲੱਗਣਾ ਅਤੇ ਤੁਹਾਡੀ ਵੀ ਸਿਰਦਰਦੀ ਵੀ ਕਿ ਤੁਸੀਂ ਮੈਨੇਜ ਕਰਦੇ ਰਹਿਣਾ ਉਹਨੂੰ ਕਿ ਵੀ ਕਿਤੇ ਲੱਭੋ ਹੁਣ ਨਵਾਂ ਟ੍ਰੇਲਰ ਲੱਭੋ ਏਰੀਏ 'ਚ ਮਤਲਬ ਉਹਨੇ ਰਿਫਿਊਜ਼ ਕਰ ਦੇਣਾ ਆਰਡਰ ਅਤੇ ਪ੍ਰੋਬਲਮਸ ਆ ਸੋ ਪਹਿਲਾਂ ਹੀ ਆਪਾਂ ਉਹਨੂੰ ਕਲੀਅਰ ਕਰਕੇ ਚੱਲੀਏ ਕਿ ਵੀ ਹਾਂ ਵੀ ਤੂੰ ਆਹ ਟ੍ਰੇਲਰ ਸਾਫ਼ ਕਰਕੇ ਜਾਣਾ ਅਤੇ ਕਈ ਵਾਰੀ ਡਿਲੀਵਰੀਆਂ 'ਤੇ ਲੰਪਰ ਫੀ ਵੀ ਹੁੰਦੀ ਆ ਜਿਵੇਂ ਉਹ ਥਰਡ ਪਾਰਟੀ ਉੱਥੇ ਆ ਕੇ ਡੌਕ 'ਤੇ ਤੁਹਾਨੂੰ ਅਫਲੋਡ ਕਰਦੀ ਤੁਹਾਡੇ ਡਰਾਈਵਰ ਨੂੰ ਸੋ ਉਹ ਲੰਪਰ ਰਿਸਿਪਟ ਜਿਹੜੀ ਆ ਜਦੋਂ ਮਿਲੂਗੀ ਪੈਸੇ ਪੇ ਕਰਦੇ ਹੋ ਉਹਨੂੰ ਉਹ ਜਦੋਂ ਮਿਲੂਗੀ ਉਹ ਤੁਸੀਂ ਜਾ ਕੇ ਕਸਟਮਰ ਨੂੰ ਦੇਣੀ ਕਸਟਮਰ ਤੁਹਾਨੂੰ ਪੇ ਕਰਨਾ ਉਹ ਆਪਣੇ ਲੋਡ ਕੰਫਰਮੇਸ਼ਨ ਦੇ ਵਿੱਚ ਅਤੇ ਉਹ ਕਸਟਮਰ ਤੋਂ ਰਿਵੀਜ਼ਨ ਮੰਗਣਾ ਤੁਸੀਂ ਕਿ ਵੀ ਸਾਨੂੰ ਇਹ ਰਿਵਾਈਜ਼ ਕਰਕੇ ਦੇ ਲੋਡ ਟੈਂਡਰ ਅਤੇ ਤੁਸੀਂ ਆਪਣੇ ਅਕਾਊਂਟਿੰਗ ਵਾਲੇ ਨੂੰ ਦੱਸਣਾ ਵੀ ਹਾਂ ਇਹ 'ਤੇ ਲੰਪਰ ਲੱਗਿਆ ਸੀ ਇੰਨੇ ਕੁ ਪੈਸੇ ਦਾ ਅਤੇ ਇਹ ਹੈਗੀ ਵੀ ਰਿਵਾਈਜ਼ ਇਹਨੂੰ ਇਹਦੇ ਨਾਲ ਇਨਵੋਇਸ ਕਰਨੀ ਹੈ POD ਅਤੇ ਤੁਸੀਂ ਮੇਕ ਸ਼ੋਰ ਕਰਨਾ ਵੀ ਜਿਹੜਾ ਵੀ ਤੁਹਾਡਾ ਵੇਟਿੰਗ ਟਾਈਮ 'ਚ ਵੀ 2 ਘੰਟੇ ਤੋਂ ਵੱਧ ਆ ਫੁੱਲ ਟਰੱਕ ਲੋਡ 'ਤੇ 2 ਘੰਟੇ ਤੋਂ ਵੱਧ ਆ ਉਹਦੇ ਵਿੱਚ ਤੁਸੀਂ $50 ਮੋਸਟਲੀ ਕੰਪਨੀਜ਼ $50 ਪਰ ਆਵਰ ਦੇ ਹਿਸਾਬ ਨਾਲ ਚਾਰਜ ਕਰਦੀਆਂ ਨੇ ਜੇ ਤੁਸੀਂ LTL ਕਰਦੇ ਹੋ ਉਹਦੇ ਵਿੱਚ ਘੰਟੇ ਤੋਂ ਬਾਅਦ $50 ਪਰ ਆਵਰ ਸੋ ਉੱਦਾਂ ਮੈਨੂੰ ਲਾਈਕ ਬਹੁਤ ਵਾਸਟ ਟੋਪਿਕ ਆ ਕਦੇ ਨਹੀਂ ਮੁੱਕਦਾ 10-10 ਸਾਲ ਪੁਰਾਣੇ ਡਿਸਪੈਚਰ ਬੈਠੇ ਆ ਨਾ ਉਹਨਾਂ ਨੂੰ ਵੀ ਅੱਜ ਦੀ ਤਰੀਕ 'ਚ ਕੁਛ ਨਾ ਕੁਛ ਨਵਾਂ ਕਰਨ ਨੂੰ ਜਾਂ ਸਿੱਖਣ ਨੂੰ ਮਿਲਦਾ ਆ ਸੋ ਮੈਂ ਇਹ ਚਾਹੂੰਗਾ ਕਿ ਵੀ ਤੁਸੀਂ ਇਹ ਵੀਡੀਓ ਦੇਖੋ ਤੁਸੀਂ ਆਪਣੇ ਕੰਸਰਨਸ ਅਤੇ ਕੁਐਸਚਨਸ ਮੈਨੂੰ ਇਸ ਵੀਡੀਓ 'ਚ ਕਮੈਂਟ ਕਰਕੇ ਦੱਸੋ ਹੈ ਨਾ ਅਤੇ ਮੈਂ ਉਸ ਹਿਸਾਬ ਨਾਲ ਫਿਰ ਉਹ ਵੀਡੀਓਜ਼ ਬਣਾ ਕੇ ਤੁਹਾਨੂੰ ਆਨਸਰ ਕਰੂੰਗਾ ਕਿਉਂਕਿ ਟੋਪਿਕ ਇੰਨਾ ਵਾਸਟ ਆ ਮੈਂ ਲਾਈਕ ਪੜ੍ਹਨਾ ਇਹਦੇ ਵਿੱਚ ਬਹੁਤ ਈਜ਼ੀ ਆ ਤੁਸੀਂ ਮੇਰੇ ਨਾਲ ਕੋਂਟੈਕਟ ਕਰ ਸਕਦੇ ਆ ਲਾਈਕ ਫਰੀ ਆਫ ਕੋਸਟ ਤੁਹਾਨੂੰ ਮੈਂ ਐਡਵਾਈਸ ਕਰ ਸਕਦਾ ਵੀ ਕੀ ਕਰਨਾ ਕੀ ਨਹੀਂ ਤੁਸੀਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਜਿਨ੍ਹਾਂ ਨੂੰ ਡਿਸਪੈਚਿੰਗ ਬਾਰੇ ਮੋਰ ਇਨਫੋਰਮੇਸ਼ਨ ਚਾਹੀਦੀ ਆ
ਆਪਣਾ ਮਤਲਬ ਇਹ ਕੰਮ ਆ ਕੇ ਵੀ ਤੁਹਾਨੂੰ ਹੈਲਪ ਕਰਦੀ ਹੈ, ਕਿਉਂਕਿ ਮੈਂ ਜਦੋਂ ਇੱਥੇ ਆਇਆ ਸੀ ਮੈਂ ਬਹੁਤ, ਜਿਵੇਂ ਬਹੁਤ ਤਾਂ ਕਹਿ ਨਹੀਂ ਸਕਦੇ ਵੀ, ਪਹਿਲਾਂ ਮੈਂ ਸੇਫਟੀ ਐਂਡ ਕੰਪਲਾਈਂਸ ਦੇ ਵਿੱਚ ਸੀਗਾ ਜਦੋਂ ਮੈਂ ਪਾਰਟ ਟਾਈਮ ਕਾਲਜ ਦੇ ਵਿੱਚ ਸੀ, ਹੈ ਨਾ, ਉਹ ਕਰ ਲਿਆ। ਉਹ ਤੋਂ ਬਾਅਦ ਮੇਰਾ ਇੰਟਰਸਟ ਨਹੀਂ ਰਿਹਾ ਸੇਫਟੀ ਐਂਡ ਕੰਪਲਾਈਂਸ 'ਚ। ਉਹ ਬਹੁਤ ਬੋਰਿੰਗ ਕੰਮ ਆ ਅਤੇ ਬਹੁਤ ਸਲੋ ਕੰਮ ਆ ਅਤੇ ਬਹੁਤ ਸਟੈਗਨੈਂਟ ਕੰਮ ਆ, ਉਹ ਵੱਧਦੀ ਨਹੀਂ ਇਨਕਮ 'ਚ। ਸੋ ਮੈਂ ਫਿਰ ਦੇਖਿਆ ਵੀ ਕਿਤੋਂ ਨਾ ਕਿਤੇ ਵੀ ਫਾਸਟ ਪੇਸ ਇਨਵਾਇਰਮੈਂਟ ਜਾਣਾ, ਮੈਨੂੰ ਪਸੰਦ ਆ ਫਾਸਟ ਪੇਸ ਕੰਮ, ਹੈ ਨਾ। ਅਤੇ ਕਈਆਂ ਨੂੰ ਨਹੀਂ ਪਸੰਦ ਆ, ਜਿਨ੍ਹਾਂ ਨੂੰ ਵੀ ਇੱਕੋ ਚੀਜ਼ ਕਰੀ ਜਾਣੀ ਆ, ਬੋਰਿੰਗ ਚੀਜ਼ ਪਸੰਦ ਆ, ਉਹ ਉੱਦਾਂ ਦੀ ਜੋਬ ਕਰ ਸਕਦੇ ਸੇਫਟੀ ਵਾਲੀ। ਹੁਣ ਸੇਫਟੀ ਵਾਲੇ ਅਫੈਂਡ ਨਾ ਹੋਇਓ ਜੇ ਬੰਦੇ ਸੇਫਟੀ ਕਰਦੇ ਆ, ਬਟ ਮੈਂ ਤੁਹਾਨੂੰ ਉੱਦਾਂ ਦੱਸਦਾ ਕਿ ਵੀ ਡਿਸਪੈਚਿੰਗ 'ਚ ਐਂਟਰਟੇਨਮੈਂਟ ਵੀ ਆ ਬਹੁਤ, ਲਾਈਕ ਯੂ ਨੀਡ ਟੂ ਬੀ ਪ੍ਰੋਫੈਸ਼ਨਲ ਐਂਡ ਯੂ ਪਾਸ ਓਵਰ ਟੂ ਦੇ ਡਰਾਈਵਰ, ਬਿਕੋਜ਼ ਤੁਸੀਂ ਪੁਆਇੰਟ ਆਫ ਇਨਫੋਰਮੇਸ਼ਨ ਆ। ਜੇ ਪੁਆਇੰਟ ਆਫ ਇਨਫੋਰਮੇਸ਼ਨ ਹੀ ਗਲਤ ਆ, ਡਰਾਈਵਰ ਨੇ ਵੀ ਗਲਤ ਕਰਨਾ, ਹੈ ਨਾ। ਜਿਵੇਂ ਤੁਸੀਂ ਮੰਨ ਲਓ ਉਹਨੂੰ ਸਟ੍ਰਾਬੇਰੀਆਂ ਚਕਾ ਰਹੇ ਹਾਂ ਅਤੇ ਤੁਸੀਂ ਉਹਨੂੰ ਟੈਂਪਰੇਚਰ ਦੱਸਿਆ ਨਹੀਂ, ਪਹਿਲੀ ਗਲਤੀ ਤੁਹਾਡੀ ਇਹ ਵੀ ਤੁਸੀਂ ਟੈਂਪਰੇਚਰ ਦੱਸਿਆ। ਦੂਜੀ ਚੀਜ਼, ਸਟ੍ਰਾਬੇਰੀ ਉਹਨੂੰ ਤੁਹਾਡੇ ਆਪਦੇ ਦਿਮਾਗ 'ਚ ਹੋਣੀ ਚਾਹੀਦੀ ਹੈ ਕਿ ਵੀ ਹਾਂ ਵੀ ਹਾਂ 33 ਫੈਰਨਹਾਈਟ ਆ, ਤਾਂ ਤੁਸੀਂ ਡਰਾਈਵਰ ਨੇ ਸ਼ਿਪਰ ਤੋਂ ਕਨਫਰਮ ਕਰਨਾ ਵੀ ਇਹ ਟੈਂਪਰੇਚਰ ਕਿੰਨਾ ਚਾਹੁੰਦਾ ਹੈ, ਅਤੇ ਉਹਨੇ ਬੀਓ ਵੱਲ ਤੇ ਲਿਖ ਕੇ ਦੇਣਾ ਹੈ ਵੀ ਇੰਨਾ ਕੁ ਟੈਂਪਰੇਚਰ ਮੈਂ ਚਾਹੁੰਦਾ, ਅਤੇ ਆਹ ਦੇਖ ਲਓ। ਜਦ ਤੱਕ ਉਹ ਚੀਜ਼ ਨਹੀਂ ਆ, ਤੁਸੀਂ ਉਹ ਸ਼ਿਪਰ ਤੋਂ ਹਿੱਲਣਾ ਨਹੀਂ ਆ, ਨਹੀਂ ਤਾਂ $60,000 ਦਾ ਕਲੇਮ ਤੁਹਾਡੇ ਕੰਪਨੀ ਮਗਰ ਪੈ ਜਾਣਾ। ਸਿੰਪਲ ਜੀ ਗੱਲ ਆ। ਉਹਨੂੰ ਵਾਪਸ ਕਨੇਡਾ ਲਿਆਉਣ ਦਾ ਜਾਂ ਵੀ ਉਹਨੂੰ ਵੈਂਕੂਵਰ ਤੋਂ ਟੋਰਾਂਟੋ ਲਿਆਉਣ ਦਾ ਕੋਈ ਫਾਇਦਾ ਨਹੀਂ। ਜਦ ਤੱਕ ਉਹ ਚੀਜ਼ ਕਰੈਕਟ ਨਹੀਂ ਹੋਈ, ਉਹਨੂੰ ਕਸਟਮਰ ਨੇ ਅਪਰੂਵ ਨਹੀਂ ਕੀਤਾ, ਉਦੋਂ ਤੱਕ ਹਿੱਲਣਾ ਨਹੀਂ ਆ। ਇਹ ਚੀਜ਼ਾਂ ਨੇ। ਸੋ ਤੁਸੀਂ ਮੈਨੂੰ ਦੱਸੋ ਕਿੱਦਾਂ ਦੀਆਂ ਵੀਡੀਓਜ਼ ਤੁਸੀਂ ਚਾਹੁੰਦੇ ਹੋ, ਹੈ ਨਾ। ਇਸ ਵੀਡੀਓ ਨੂੰ ਅਤੇ ਇਸ ਚੈਨਲ ਨੂੰ ਤੁਸੀਂ ਵੀ ਜਿੰਨਾ ਕੁ ਮਰਜ਼ੀ ਸ਼ੇਅਰ ਕਰ ਸਕਦੇ ਹੋ, ਕਰੋ ਪਲੀਜ਼। ਅਤੇ ਮੈਂ ਵੱਧ ਤੋਂ ਵੱਧ ਜਿੰਨਾ ਕੁ ਟਾਈਮ ਮੈਨੂੰ ਮਿਲਿਆ ਮੈਂ ਉਹਦੇ ਹਿਸਾਬ ਨਾਲ ਵੀਡੀਓ ਬਣਾਊਂਗਾ, ਅਤੇ ਜਦ ਤੱਕ ਤੁਸੀਂ ਇੰਜੋਏ ਕਰੋ ਲਾਈਫ।